कौन सी टीवी देख रहा है। सभी श्रोतियों आप सबनों प्यार भरी जय गुरुदेव नमस्कार सत श्री अकाल ते सलाम अलैकुम। मैं हाँ थोड़ा मेज़बान प्यारा बंगड़ दिल दी गल्लां लैके हाजिर हो गया हाँ। उम्मीद है कि जिथे कि भी तुसीं कांची टीवी देख रहे हो ठीक ठाक होवोगे। और हुण आपां एक घंटा मेरे नाल कवि दरबार सजाउणा है और मैं अज सब तो पहला सतगुरु नानक देव जी दा सच्चा सौदा थोड़े सामने पेश करन जा रहा हाँ। उस तो बाद लाइना खोल देवांगे, तुसीं हुण तो ही अपना नंबर ला लो 03007703224 6। अगर इंग्लैंड तो बाहरों कर रहे हैं 00444 ला के फिर 03007703224 6। और जिस वेले मैं अपनी कविता फिनिश करूँगा कि तुसीं फिर आ जाना और फिर थोड़ी आवाज़ सारे संसार नूं सुनाई जाएगी। सो की सी वह सच्चा सौदा, दास दी कलम ने इस तरह बयान किया है कि सच्चा सौदा बाबे नानक दी बहुत सच्ची कमाई, संत फकीरां दी इतिहासिक मिलनी सी खुदा नूं मिली खुदाई, खुदा नूं मिली खुदाई। क्योंकि ओयो सच्चा पातशाह जिने सच दी आपू जो जगाई, उस आख्या की आख्या कि आद सच जुगाद सच नानक है भी सच होसी भी सच आखर सच सचाई। सच तो बारा कोई नहीं, सत करतार दी सब बड़ियाई, दिंदी है याद इस तरह जी को सतगुरां कीती जग रुशनाई। सो संत फकीरां दी इतिहासिक मिलनी सी खुदा नूं मिली खुदाई, सच्चा सौदा सच्चे पातशाह गुरु नानक देव दी बहुत सच्ची कमाई, बहुत सच्ची कमाई। लिखा है कि भैन नानकी दा वीर लाडला चंदा जिनूं सार सी, ये ना कोई सधारण बंदा, ये तां तुरदरगाहों आया नूरी रैबर ठारन लई ये जग जलंदा। झूठ फरेब दा नाश करेगा, मूर्ति पूजा प्रोहित सेवा मंत्र टेवा कभू नहीं हाँ भरेगा, क्योंकि ये निर्मूल पखंड पलंदा। पुजारी ये तो सच्चे रब दा, निरंकारी मोढ़ी बनेगा सिखी जगदा, है पहली पातशाही धरती ते आई। अज चलिया घरों सच्चा सौदा करना, 20 रुपए की रोकड़ी बाबल हथ टकाई, दिंदी है याद इस तरह जीकू सतगुरां कीती सारे जगते रुशनाई। संत फकीरां दी इतिहासिक मिलनी सी खुदा नूं मिली खुदाई, सच्चा सौदा बाबे नानक दी बहुत सच्ची कमाई। अगे की लिखिया है कि प्यार है तां बंदगी है बंदगी, इतबार है तां जिंदगी है जिंदगी। सो करो विचार गुरमत की, किरत धर्म की पूजा गुरु की टहल मात पिता की, ये बख्शिश है सतगुरां दी। दीन दुखिए दे बनो सहाई, भुके प्यासे दी जीने त्रेह मिटाई, है नेक खिदमत भगवंत दी। मन दे खोट मनो मकाओ, नेकी च मिले अंत खदाओ, लेखा होना तुरदरगाही। सो सच्चा सौदा बाबे नानक दी बहुत सच्ची कमाई, संत फकीरां दी इतिहासिक मिलनी सी खुदा नूं मिली खुदाई, खुदा नूं मिली खुदाई। ये सच्चा सौदा होया किथे? झूड़काने प्यारे, झूड़काने झूड़काने वो बड़ पगरी बड़ पागी नगरी, जिथे रहमत कीती पंज लाही, हरि गुण समदर्सी अमर होई ओ धरती। जिथे सतगुर कबीर जी सैन जी जय देव ते पैणी जी गुरुदास मिले, होया बिहिस्त बनी अज्यों ओ धरती स्वर्गी। बचन होए गुरमुखां के, कथन होए गोबिंद लोकां के है सृष्टि रचना प्रभु दी, ओयो आद ओयो अंत सबहू आपे करता करसी, सबहू आपे करता करसी। ए परमेश्वर सबनू पालनहारा, उदे नाम दा सबनू है सहारा, सब ओदी ही रचना रचाई। सो सच्चा सौदा बाबे नानक दी सी बहुत सच्ची कमाई,
संत फकीरां दी इतिहासिक मिलनी सी खुदा नूं मिली खुदाई, खुदा नूं मिली खुदाई, खुदा नूं मिली खुदाई। ये है जिहड़ा कि आपां हुण लंगर लाउने आ। ते उस बाबे नानक ने 20 रुपए का ऐसा लंगर लाया, वह सदियां बीत गई, कदे खत्म नहीं होएगा, सदा ही चलता रहेगा। सो हुण थोड़ी समा आ गया है दोस्तों कवि दरबार सुनाने का, तो तुसी अपनी लाइन लाओ तो आ जाओ। कॉल आ रही है जी। हाँ जी, जय गुरुदेव जी। हेलो, जय गुरुदेव जी। हाँ जी, सत श्री अकाल। कौन बोल रहे जी? हाँ जी, बोलो जी। हेलो जी, सत श्री अकाल जी। सत श्री अकाल बिंदर जी, बिंदरा जी, सत श्री अकाल। सत श्री अकाल जी, की हाल जी? बस बहुत शुक्र डॉक्टर साहब जी। हाँ जी, पिछले संजय 22 तारीख को रखी का त्यौहार से। हाँ जी, मैं रखी से कुछ लाइना पेश करना चाहना। बिल्कुल जी, बोलो जी। पहला रखी की डेफिनेशन है जी। हाँ जी, भैणा ते वीरां दा प्यार दोस्त वखरी। बिल्कुल, भैणा ते वीरां दा प्यार है रखड़ी। भैणा ते वीरां दा प्यार है रखड़ी, जग विच उच्चा है त्यौहार रखड़ी। वाह वाह, जग विच उच्चा है त्यौहार रखड़ी। होवे ना कदे भी किते काट वीरां दी। होवे ना कदे भी किते काट वीरां दी, ਹੁੰਦੀਆਂ ਨੇ ਭੈਣਾਂ ਬੜੀ ਠਾਠ ਵੀਰਾਂ ਦੀ। ਹੋਵੇ ਨਾ ਕਦੇ ਵੀ ਕਿਤੇ ਘਾਟ ਵੀਰਾਂ ਦੀ, ਹੁੰਦੀਆਂ ਨੇ ਭੈਣਾਂ ਬੜੀ ਠਾਠ ਵੀਰਾਂ ਦੀ। ਕਿੱਦਾਂ ਸੋਹਣਾ ਇਹ ਉਪਹਾਰ ਰੱਖੜੀ, ਕਿੱਦਾਂ ਸੋਹਣਾ ਇਹ ਉਪਹਾਰ ਰੱਖੜੀ, ਭੈਣਾਂ ਅਤੇ ਵੀਰਾਂ ਦਾ ਪਿਆਰ ਰੱਖੜੀ। ਭੈਣਾਂ ਅਤੇ ਵੀਰਾਂ ਦਾ ਪਿਆਰ ਰੱਖੜੀ। ਹੁਣ ਰੱਖੜੀ ਦੀ ਕਵਿਤਾ ਜੀ। ਬੈਠੀ ਵੀਰ ਨੂੰ ਉਡੀਕੇ ਹਰ ਭੈਣ ਦੋਸਤੋ। ਹਾਂਜੀ, ਬੈਠੀ ਵੀਰ ਨੂੰ ਉਡੀਕੇ ਹਰ ਭੈਣ ਦੋਸਤੋ, ਫਿਰੇ ਚਾਵਾਂ ਨਾਲ ਭੱਜੀ ਸਭ ਕਹਿਣ ਦੋਸਤੋ। ਫਿਰੇ ਚਾਵਾਂ ਨਾਲ ਭੱਜੀ ਸਭ ਕਹਿਣ ਦੋਸਤੋ, ਬੈਠੀ ਵੀਰ ਨੂੰ ਉਡੀਕੇ ਹਰ ਭੈਣ ਦੋਸਤੋ। ਬਿਲਕੁਲ, ਜਦੋਂ ਵੀ ਤਿਉਹਾਰ ਆਵੇ ਰੱਖੜੀ ਦਾ ਜੱਗ ਤੇ, ਜਦੋਂ ਵੀ ਤਿਉਹਾਰ ਆਵੇ ਰੱਖੜੀ ਦਾ ਜੱਗ ਤੇ, ਕਹਿਣ ਸਭ ਭੈਣ ਇੱਕ ਵੀਰ ਹੋਵੇ ਸਭ ਦੇ। ਬਿਲਕੁਲ, ਕਹਿੰਦੇ ਐਵੇਂ ਭੈਣਾਂ ਇੱਕ ਵੀਰ ਹੋਵੇ ਸਭ ਦੇ। ਸੋਹਣੀ ਰੱਖੜੀ ਬਣਾ ਕੇ ਨਾਲ ਮੋਤੀਆਂ ਸਜਾ ਕੇ, ਸੋਹਣੀ ਰੱਖੜੀ ਬਣਾ ਕੇ ਨਾਲ ਮੋਤੀਆਂ ਸਜਾ ਕੇ, ਬੰਨੇ ਵੀਰ ਦਾ ਬੰਨੇ ਵੀਰ ਦੀ ਕਲਾਈ ਉਸੇ ਭੈਣ ਦੋਸਤੋ, ਬੰਨੇ ਵੀਰ ਦੀ ਕਲਾਈ ਉਸੇ ਭੈਣ ਦੋਸਤੋ, ਬੈਠੀ ਵੀਰ ਨੂੰ ਉਡੀਕੇ ਅੱਜ ਭੈਣ ਦੋਸਤੋ। ਬਿਲਕੁਲ, ਬੈਠੀ ਵੀਰ ਨੂੰ ਉਡੀਕੇ ਹਰ ਭੈਣ ਦੋਸਤੋ। ਭੈਣਾਂ ਤਾਂ ਵੀਰ ਭੈਣਾਂ ਅਤੇ ਵੀਰਾਂ ਦਾ ਪਿਆਰ ਉੱਚਾ ਹੁੰਦਾ ਏ। ਭੈਣਾਂ ਅਤੇ ਵੀਰਾਂ ਦਾ ਪਿਆਰ ਉੱਚਾ ਹੁੰਦਾ ਏ, ਮੋਤੀਆਂ ਦੇ ਨਾਲੋਂ ਇਹ ਵੱਧ ਸੁੱਚਾ ਹੁੰਦਾ ਏ। ਬਿਲਕੁਲ, ਮੋਤੀਆਂ ਦੇ ਨਾਲੋਂ ਇਹ ਵੱਧ ਬਹੁਤ ਸੁੱਚਾ ਹੁੰਦਾ ਏ। ਕਦੇ ਦਿਲੋਂ ਨਾ ਭੁਲਾਉਣ ਸਦਾ ਸੁੱਖਾਂ ਹੀ ਮਨਾਉਣ। ਕਦੇ ਦਿਲੋਂ ਨਾ ਭੁਲਾਉਣ ਸਦਾ ਸੁੱਖਾਂ ਹੀ ਮਨਾਉਣ, ਕਹਿਣ ਵਸਦੇ ਸਦਾ ਹੀ ਰਹਿਣ ਵੀਰ ਦੋਸਤੋ, ਕਹਿਣ ਵਸਦੇ ਸਦਾ ਹੀ ਰਹਿਣ ਵੀਰ ਦੋਸਤੋ, ਬੈਠੀ ਵੀਰ ਨੂੰ ਉਡਾ ਕੇ ਹਰ ਭੈਣ ਦੋਸਤੋ। ਬਿਲਕੁਲ, ਬੈਠੀ ਵੀਰ ਨੂੰ ਉਡੀ ਕੇ ਹਰ ਭੈਣ ਦੋਸਤੋ। ਸੋਹਣੇ ਸੋਹਣੇ ਖਾਣੇ ਵੀ ਨੇ ਵੀਰਾਂ ਦੇ ਬਣਾਉਂਦੀਆਂ। ਸੋਹਣੇ ਸੋਹਣੇ ਖਾਣੇ ਵੀ ਨੇ ਵੀਰਾਂ ਲਈ ਬਣਾਉਂਦੀਆਂ, ਵੀਰਾਂ ਲਈ ਵੀਰਾਂ ਦੀ ਉਡੀਕ ਵਿੱਚ ਮਿੱਠੇ ਗੀਤ ਗਾਉਂਦੀਆਂ। ਬਿਲਕੁਲ, ਵੀਰਾਂ ਦੀ ਉਡੀਕ ਵਿੱਚ ਮਿੱਠੇ ਮਿੱਠੇ ਗੀਤ ਗਾਉਂਦੀਆਂ, ਕਹਿਣ ਵੀਰ ਛੇਤੀ ਆ ਜਾ, ਆ ਕੇ ਰੱਖੜੀ ਬਣਾ ਜਾ। ਕਹਿਣ ਵੀਰ ਛੇਤੀ ਆ ਜਾ, ਆ ਕੇ ਰੱਖੜੀ ਬਣਾ ਜਾ। ਲਾ ਕੇ ਰਾਹਾਂ ਵੱਲ ਬੈਠੀਆਂ ਨੇ ਨੈਣ ਦੋਸਤੋ, ਲਾ ਕੇ ਰਾਹਾਂ ਵੱਲ ਬੈਠੀਆਂ ਨੇ ਨੈਣ ਦੋਸਤੋ, ਬੈਠੀ ਵੀਰ ਨੂੰ ਉਡੀਕੇ ਅੱਜ ਭੈਣ ਦੋਸਤੋ। ਵਾਹ ਵਾਹ, ਬੈਠੀ ਵੀਰ ਨੂੰ ਉਡੀਕੇ ਅੱਜ ਭੈਣ ਦੋਸਤੋ। ਅਤੇ ਕਹਿੰਦੇ ਭੈਣਾਂ ਬਹੁਤੀਆਂ ਦੇ ਵੀਰ ਬੈਠੇ ਵਿੱਚ ਪਰਦੇਸਾਂ, ਭੈਣਾਂ ਬਹੁਤੀਆਂ ਦੇ ਵੀਰ ਬੈਠੇ ਵਿੱਚ ਪਰਦੇਸਾਂ, ਕਈ ਬੈਠੀਆਂ ਨੇ ਦੂਰ ਵਿੱਚ ਆਪਣੇ ਹੀ ਦੇਸ਼ਾਂ, ਕਈ ਬੈਠੀਆਂ ਨੇ ਦੂਰ ਵਿੱਚ ਆਪਣੇ ਹੀ ਦੇਸ਼ਾਂ, ਨਾ ਕੋਈ ਇਹਨਾਂ ਨੂੰ ਹੈ ਲੋਭ ਪਰ ਰੱਖਦੀਆਂ ਨੇ ਰੋਬ, ਨਾ ਕੋਈ ਇਹਨਾਂ ਨੂੰ ਹੈ ਲੋਭ ਪਰ ਰੱਖਦੀਆਂ ਨੇ ਰੋਬ, ਦਿੱਤਾ ਰੱਬ ਦਾ ਹੀ, ਦਿੱਤਾ ਰੱਬ ਦਾ ਹੀ ਲੈ ਕੇ ਸ਼ੁਕਰਾਨਾ ਮਾਣਦੀਆਂ, ਦਿੱਤਾ ਰੱਬ ਦਾ ਹੀ ਲੈ ਕੇ ਸੁੱਕ ਬਣਾਉਣ ਦੀਆਂ, ਅਸੀਂ ਵੀਰ ਨੂੰ ਉਡੀਕੇ ਹਰ ਭੈਣ ਦੋਸਤੋ, ਅਸੀਂ ਵੀਰ ਨੂੰ ਉਡੀਕੇ ਹਰ ਭੈਣ ਦੋਸਤੋ, ਫਿਰ ਚਾਹਵਾਂ ਨਾਲ ਭੱਜੀ ਸਭ ਕਹਿਣ ਦੋਸਤੋ, ਅਸੀਂ ਵੀਰ ਨੂੰ ਉਡੀਕੇ ਹਰ ਭੈਣ ਦੋਸਤ। ਵਾਹ ਵਾਹ, ਬਹੁਤ ਵਧੀਆ, ਥੈਂਕ ਯੂ ਜੀ। ਥੈਂਕ ਯੂ ਬਿੰਦਰ ਜੀ, ਥੈਂਕ ਯੂ ਜੀ। ਬਿੰਦਰ ਜੀ, ਤੁਸੀਂ ਬਹੁਤ ਵਧੀਆ, ਭੈਣਾਂ ਅਤੇ ਵੀਰਾਂ ਦਾ ਪਿਆਰ ਹੈ ਰੱਖੜੀ,
जगते सब तो उच्चा है त्यौहार रखड़ी, जगते जगत उच्चा है त्यौहार रखड़ी। बहुत सोहना तुसी अपनी कविता लिखी है ये रखड़ी उत्ते, जिहड़ी कि पिछले तो बाईस तरीक नूं हाँ गई हो के गई है, तो असी भी रखड़ी उत्ते काफ़ी मैं कवितावां बोलियां। और रखड़ी जिहड़ा है वो भैण और भरावां दा जिहड़ा सच्चा प्यार है, और उस प्यार नूं दोहरांदा जिहड़े दो आपां। हाँ जी जगदेव जी। हेलो वीर जी, प्यारी प्यारी जैकरदेव जी। आशा मर जी जी आया नु भैन जी। हाँ जी, थैंक यू वीर जी, मैं सुन दी सी बहुत वधिया, वीर जी भी बोल के गए, तुसी भी जिहड़ी पहला पढ़ी सी कविता। हाँ जी हाँ जी, बहुत मैं प्यार नाल सुनदी सी गी, ते बहुत सोहणियां लगियां। बिलकुल जी बिलकुल, वो जिहड़े फकीर संत फकीर सीगे वो बहुत पहुंचे हुए संत फकीर सी। बिलकुल बिलकुल जरूर, ऐसा दी जिहड़ी तुसी लै के आउंदे आ ना, ते मैं दिल नूं छूंदियां आ। हाँ जी हाँ जी, ते बाकी बाकी भी बाद विच भी जिन्हां ने आउणा उहनां नूं भी पहला मैं प्यारी प्यारी जैकरदेव कह दिंदी आ। हाँ जी हाँ जी बिलकुल, सारिआं ने आउणा। हाँ जी, ते मैं अज लै के आई हां सुरेंद्र चावला जी उहनां दा लिखिआ आ। अच्छा जी। हाँ जी, इह कहिंदे आ, हवा बदली जमाने दी, हवा बदली जमाने दी, हां जी हवा बदली जमाने दी, जरा हुशियार तूं रहना, ना मंगनी वफा, जरा तो बनी खुदार तू रहना, क्योंकि ना सिर किसे दा वी किसे बेदर्द दे अगे, करे मजलूम दी राखी ओ तलवार तू रहना, कदे मौसम खजामा दा हमेशा ता नहीं रहना, बहारा साथ ना देवन मल्लो गुलजार तू रहना, गई है नींद रातां दी दिने भी चैन आवे ना, मेरा कोई नहीं दर्दी मेरी गमखार तू रहना, बड़े ही रंग बदले ए बड़े ही ढंग बदले ए, मुहब्बत इक आदत है नहीं बेजार तू रहना, रची है साजिश हवावां ने ढोना आशिया तेरा, रही पर्वत तरह अड़के सदा बेदार तू रहना, नहीं रहना। हाँ जी, आखरी दो लैना आ, हकूमत तन ते जो करदा बगावत मन तो मिलदी है, हकूमत तन ते जो करदा बगावत मन तो मिलदी है, मुहब्बत कर दिलों सच्ची मेरा दिलदार तू रहना, मुहब्बत हर दिल दे चंगी मेरा दिलदार नहीं रहना। वाह वाह। हाँ जी, कहिंदा भी मुहब्बत कर तू दिलों सच्ची मेरा दिलदार तू रहना, जे मुहब्बत सच्ची है फिर दिलदार रहिंदा आ। बिल्कुल हाँ जी, उदा नहीं जी, तां सारा गल सही होनी चाहीदी ना। हाँ जी हाँ जी, तो थैंक यू भी जी टाइम देण दा, सारिआं नूं प्यारी प्यारी जैकदेव, तुहानूं भी थैंक यू भैन जी, थोड़ा तुसी आए तुसी चार चन लाए, आपका बहुत बहुत धन्यवाद। ये साड़ी आशा मल जी, जिहड़ी कि अपना भी बहुत वधिया प्रोग्राम सोमवार वाले दिन करदे आ, और गल्लां आशा मल दे नाल, और उस प्रोग्राम दे विच भी असी कोशिश करदे हुंदे आ शिरकत करन दी, और इहनां दे विचार जिहड़े बहुत अच्छे हन, परमात्मा इहनां नूं राजी रखे, क्योंकि जिहड़े अच्छे इंसान हन वो अच्छियां ही गल्लां करदे हन, और अच्छाई जिहड़ी आ उह इंसान दा सब कुछ है, ते अच्छाई अपने नाल आपां लै के जाणी है। अच्छाई दे विच साडी जेकर इस तरह जिंदगी चलदी रहे, तो फिर लिखा है कि आसमान दे सितारे वह किन्ने लगदे प्यारे, चिलमिल करदे अंबर सारा किहे नूरानी अजब नज़ारे, ये मोतियां दी डार कादर गुंदिया ज्यों कोई नौ लखा हार, मेहरबान मालका तेरी कुदरत दे प्यारा जाए बलिहारे। हाँ जी जय गुरुदेव जी। हेलो हेलो जी, जय गुरुदेव जी। हाँ जी जी आया नु जिंदर जी। थैंक यू बाजी, थैंक यू। हाँ जी, अज का टॉपिक लैके आए तुसी रखड़ियां, ते सब भैन भरावां नु मैं अपने वालों लख लख बधाई दिंदी आ रखड़ियां दी। हाँ जी, सच्चे पातशाह महाराज सब नु वीर देवे, ते अपनियां समरादा भैणां पूरियां करन, ते रखड़ियां बन्नन, ते सब दे जिन्ने भैन भरा ने सब नु मेरे वालों सब नु बधाई होवे। थैंक यू। हाँ जी हाँ जी, ते मैं गीत लैके आई हां। बोलो जी। कविता है ता ओ थोड़ी बुक दे विच्चों ही ले गई है। अच्छा जी। कहंदे ने क्यों डरदा
ਆਏ ਹਨੇਰੀਆਂ ਰਾਤਾਂ ਤੋਂ ਕਿਉਂ ਡਰਦਾ ਹਨੇਰੀਆਂ ਰਾਤਾਂ ਤੋਂ ਹੋਜੇ ਨਵਾਂ ਸਵੇਰਾ ਵੀ ਆਉਣਾ ਏ ਕਿਆ ਬਾਤ ਹੈ ਜਿਵੇਂ ਕਾਲੇ ਬੱਦਲਾਂ ਨੇ ਸ਼ੋਰ ਮਚਾਇਆ ਜੇ ਕਾਲੇ ਬੱਦਲਾਂ ਨੇ ਸ਼ੋਰ ਮਚਾਇਆ ਏ ਬਰਸਾਤਾਂ ਨੇ ਵੀ ਆਉਣਾ ਏ ਮਿਲ ਸ਼ਹਿਬ ਲਾਉਣਾ ਏ ਕਿਆ ਬਾਤ ਹੈ ਕਿਉਂ ਡਰਦਾ ਹਨੇਰੀਆਂ ਰਾਤਾਂ ਤੋਂ ਕਿਉਂ ਡਰਦਾ ਹਨੇਰੀਆਂ ਰਾਤਾਂ ਤੋਂ ਲੋਆਂ ਗਰਮੀ ਸਾਰੀਆਂ ਧੁੱਪਾਂ ਕਹਿਰੇ ਗੁਜ਼ਾਰੀਆਂ ਸਦਾ ਨਰੈਣ ਪਸਾਰੀਆਂ ਠੰਡੀਆਂ ਪੌਣਾ ਦਾ ਓ ਠੰਡੀਆਂ ਪੌਣਾ ਦਾ ਮੌਸਮ ਆਏਗਾ ਤਪਦੀਆਂ ਰੂਹਾਂ ਠਾਰ ਜਾਏਗਾ ਕਿਆ ਬਾਤ ਹੈ ਠੰਡਕਾਂ ਵੀ ਫੇਰਾ ਪਾਉਣਾ ਏ ਠੰਡਕਾਂ ਵੀ ਫੇਰਾ ਪਾਉਣਾ ਏ ਕਿਆ ਬਾਤ ਹੈ ਰੁੱਤਾਂ ਬਦਲਦੀਆਂ ਰਹਿੰਦੀਆਂ ਨੇ ਰੁੱਤਾਂ ਤੇ ਬਦਲਦੀਆਂ ਰਹਿੰਦੀਆਂ ਨੇ ਵਕਤ ਦੀਆਂ ਸਹਿੰਦੀਆਂ ਨੇ ਜੇ ਪੱਤਝੜ ਪੱਤੇ ਮਰੂੰਗੇ ਫੁੱਲ ਚ ਪਾਸੇ ਜਾਂ ਬਸੰਤ ਨੇ ਰੰਗ ਦਿਖਾਉਣਾ ਏ ਡਰਦਾ ਹਨੇਰੀਆਂ ਰਾਤਾਂ ਤੋਂ ਕਿਉਂ ਡਰਦਾ ਹਨੇਰੀਆਂ ਰਾਤਾਂ ਤੋਂ ਅਜੇ ਨਵਾਂ ਕਹਿਣੇ ਸਿਆਣੇ ਦੁੱਖ ਸੁੱਖ ਦਾ ਜ਼ਿੰਦਗੀ ਦੇ ਦੋ ਅਫਸਾਨੇ ਨੇ ਕਿਆ ਬਾਤ ਹੈ ਕਹਿਣੇ ਸਿਆਣੇ ਦੁੱਖ ਸੁੱਖ ਦਾ ਜ਼ਿੰਦਗੀ ਦੇ ਦੋ ਅਫਸਾਨੇ ਨੇ ਜਿਉਣ ਦੇ ਮਾਤਰ ਦੇ ਬਹਾਨੇ ਨੇ ਹੇ ਅੱਜ ਦੁੱਖਾਂ ਦਰਦ ਭਰਿਆ ਕੌਣ ਜਾਣੇ ਕੱਲ ਸੁੱਖਾਂ ਦੇ ਵੈਣ ਦਰਿਆ ਕਿਹਾ ਕਾਦਰ ਖੇਲ ਵਰਤਾਉਣਾ ਏ ਕਿਹਾ ਕਾਦਰ ਖੇਲ ਵਰਤਾਉਣਾ ਏ ਕਿਉਂ ਡਰਦਾ ਹਨੇਰੀਆਂ ਰਾਤਾਂ ਅਜੇ ਨਵਾਂ ਸਵੇਰਾ ਆਉਣਾ ਏ ਪਿਆਰੇ ਲਾਲ ਬੰਗੜ ਜ਼ਿੰਦਗੀ ਦਾ ਹੈ ਸਾ ਪਹਿਗਾਮ ਬਣਾਓ ਪਿਆਰੇ ਲਾਲ ਬੰਗੜ ਜ਼ਿੰਦਗੀ ਦਾ ਐਸਾ ਪਹਿਗਾਮ ਬਣਾਓ ਆਸਾਂ ਦਾ ਗੁਲਦਸਤਾ ਸਜਾਓ ਚਾਨਣ ਨੂਰ ਗਲੇ ਲਗਾਓ ਚਾਨਣ ਨੂਰ ਗਲੇ ਲਗਾਓ ਜੇ ਜੀਵਨ ਜੰਤ ਬਣਾਉਣਾ ਏ ਕਿਉਂ ਡਰਦਾ ਹਨੇਰੀਆਂ ਰਾਤਾਂ ਤੋਂ ਅਜੇ ਨਵਾਂ ਸਵੇਰਾ ਆਉਣਾ ਏ ਹੇ ਕਾਲੇ ਬੱਦਲਾਂ ਸ਼ੋਰ ਮਚਾਏ ਕਾਲੇ ਬੱਦਲਾਂ ਸ਼ੋਰ ਮਚਾਏ ਵੇਖੀ ਬਰਸਾਤਾਂ ਨੇ ਵੀ ਆਉਣਾ ਏ ਵੇਖੀ ਬਰਸਾਤਾਂ ਨੇ ਵੀ ਆਉਣਾ ਏ ਕਿਉਂ ਡਰਦਾ ਹਾਏ ਵੇ ਕਿਉਂ ਡਰਦਾ ਹਾਏ ਵੇ ਕਿਉਂ ਡਰਦਾ ਹਨੇਰੀਆਂ ਰਾਤਾਂ ਤੋਂ ਅਜੇ ਨਵਾਂ ਸਵੇਰਾ ਸੋਹਣਿਆ ਆਉਣਾ ਏ ਕਿਆ ਬਾਤ ਹੈ ਵੈਰੀ ਗੁੱਡ ਵੈਰੀ ਗੁੱਡ ਬਹੁਤ ਨਾਈਸ ਥੈਂਕ ਯੂ ਜਿੰਦੇ ਜੀ ਤੁਸੀਂ ਬਹੁਤ ਹੀ ਵਧੀਆ ਗਾਇਆ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਇਹ ਸਾਡੀ ਜਿੰਦਰ ਜੀ
देखो किस तरह लफ्जों के जान पाती है, क्यों डरदा अनेरियां रातों तो अजे नवा सवेरा भी आना है, जे काले बदला शोर मचाया है। आह क्या बात है, इन्ना वधिया उन्होंने गाया, क्योंकि इस तरह के जिस तरह लफ्जों सुर और ताल दे विच गाउणा ये हरेक ते बस दी गल नहीं हो, ये बहुत वधिया गाउंदे आ। आखे एक ना एक दिन बदली दा वेला जरूर आएगा, एक ना एक दिन बदली दा वेला जरूर आएगा, किरती कामां ते किसान जद मेहनत दा सही फल पाएगा, ते हाकम दी सोच बदलेगी, आम जन दी जिंदगी फिर सुधरेगी, अब आम तरक्की पथ दे रात आएगा, तर मंजिल ते पुज जाएगा, एक ना एक दिन जरूर बदली दा वेला आएगा, बदली दा वेला जरूर आएगा, किरती कामां ते किसान मेहनत दा सही फल पाएगा, तो फिर मुड़का मुस्काएगा, तो जद हाकम दी सोच बदलेगी, ये बहुत जरूरी है, सोच बदलनी बहुत जरूरी है, जदों हाकम थोड़े वल दी सब दी भलाई दी सोच लै अपने मन दे विच लैंदा आ, तो फिर हर गल जिहड़ी आ सोच दे नाल ही बदलदी आ। जद ते सोच सही नहीं हो, नीत दे विच खोट है, तो फिर साढ़े कुछ भी सही नहीं हुंदा, नीत नूं आपां सही करना है। सो जद हाकम दी सोच बदलेगी तो आम जन दी जिंदगी फिर सुधरेगी, आवाम लाइव कॉल आ रही है। हाँ जी जगदेव जी, हेलो जी। हाँ जी बाजी, मैं कमला बोल रही हूँ। जय गुरुदेव जी। कमला जी जी आया नू। हाँ जी, जिन्ने भी अपने आए सब नू प्यारी प्यारी जय गुरुदेव। हाँ जी तनगदेव जी सुना के गए। हाँ जी हाँ जी, हुण मैं भी एक रविदास गुरु महाराज दे सुना दी हूँ। सुनाओ जी। हाँ जी, रविदास गुरु जी आजा, रविदास गुरु जी आजा, संगत पई पुकार दी, कूड़ कूड़ हनेरी चुल कूड़े हंकार दी, कूड़े हंकार दी, रविदास गुरु जी आजा। क्या बात है, तू जन्म तार के दाता, कल युग विच तारिया, कल युग विच तारिया, तू सच्चा मार्ग दस के सच जगत उबारिया, सत जगत उबारिया, आज लोड़ है मुड़ के दाता, आज लोड़ है मुड़ के दाता, तरमी अवतार दी, मुड़ कूड़े हनेरी चुरली कूड़े हंकार दी, रविदास गुरु जी आजा। क्या बात है, पत्थरां नूं तार विखाया, पुल्ले समझाउण लई, पुल्ले समझाउण लई, मेहमां विच फसियां नूं सिद्धे राहे पौण लई, सिद्धे राहे पौण लई, मुड़ के छिड़ जावे जे चर्चा, मुड़ के छिड़ जावे जे चर्चा, सच्ची सरकार दी, मुड़ कूड़ हनेरी चुल्ली कूड़े हंकार दी, कूड़े हंकार दी, रविदास गुरु जी आजा। बाबा आज सच दा चानन डुबिया, कूड़ा परदाने, कूड़ा परदाने, मुड़ धर्म करम तो भुलिया, तेरा इंसाने, तेरा इंसाने, पुलड़ा नू लोड़ है मुड़ के, पुलड़ा नू लोड़ है मुड़ के, तेरे उपकार दी, मुड़ कूड़ हनेरी चुड़ली कूड़े हंकार दी, कूड़े हंकार।
ओंकार दी रविदास गुरु जी आजा। रविदास गुरु जी मुड़ के गढ़ टुटन पर मांदे, गढ़ टुटन पर मांदे, कमला जी रल मिल बैठन सब बंदे तर मांदे, सब बंदे तर मांदे, सदा तरन तरानिया मंगदा, सदा तरन तरानिया मंगदा, मस्ती प्यार दी मुड़ कूड़े हनेरी चुड़ली, कूड़े हंकार दी रविदास गुरु जी आजा, रविदास गुरु जी आजा, संगत पे पुकार दी मुड़ कूड़े हनेरी चुड़ली, कूड़े हंकार दी, कूड़े हंकार दी। हाँ जी भाजी, बहुत गुड कमला जी। मेरे ख्याल कर्म सिंह कर्म ने लिखा है, है ना? हाँ जी, हाँ जी। मेरा ख्याल कर्म सिंह कर्म दी लिखी हुई है गीत। एहे मंजीत कमला दी लिखी हुई है। अच्छा जी, कमले जी दी। ठीक है जी, समझ गया जी। ओके जी, पाजी बहुत बहुत प्यार भरी जय गुरुदेव, टाइम देने का बहुत बहुत शुक्रिया। थैंक यू, थोड़ा तुम बहुत बढ़िया गाया, बहुत बढ़िया, बहुत शुक्रिया, थैंक यू। जय गुरुदेव, धन गुरुदेव। साड़ी कमला जी किन्ने प्यार दे नाल उन्हें अपने आप यदि ट्यून बनाई है, तो कमला जी का लिखा है, तो असी उन्हों का बहुत ही बहुत धन्यवाद करते हैं, क्योंकि इस तरह के जोड़े है ना गीत लिखने वाला तो लिखता है, पर जोड़ा गाने वाला वो उन्होंने लफ्जों के अपनी जान पाँदा है। अखे जदों बदले मौसम के रंग तो रुत्तों लई नई अंगड़ाही, ठंड गई फिर गर्मी आई, रहा ना पतझड़ ते बहार मुस्काई। हाँ जी जगदेव जी। हाँ जी बंगड़ साहब, तुहानू तुहाडे स्टाफ नू तुहाडे दर्शकां नू गुरदेव सिंह भोगल वालों अदाब नमस्कार, जय गुरदेव जांबो ते वाहेगुरु जी का खालसा वाहेगुरु जी की फतेह। हाँ जी भोगल साहब जी आया नू जी, बहुत धन्यवाद, बड़ी मरौनक ला के बैठे हो बंगड़ साहब। हाँ जी, ते बंगड़ साहब मैं अज एक नाज़म पढ़नी, ओहदा नाम रख्या हैगा हकीकत। हकीकत, हकीकत सच्चाई हकीकत है, yeah. हकीकत बिल्कुल। तो जे तुहानू कोई गलत लगा तो बेशक टिप्पणी कर दियो, तो मैं बिल्कुल मैं उन्हें स्वीकार करूंगा। तुहाडियां कविताएं बहुत इसे सच इस हकीकत के आधार तो आ कि परमात्मा ने ईश्वर ने बंदा बनाया, पर बंदा अज तक बंदा नहीं बनया। बिल्कुल सही गल है, धन्यवाद तुहाडी टिप्पणी लई। ये फिर मैं समा ना लवा बहुता। हाँ जी, कि कोई कविता कविता सारा कोई दस जाती भी की है कविता दे विच। बिल्कुल, हर एक चीज कविता बसाड़ी बोलती है। बिल्कुल, ओदे विच कविता विच बहुती बारी ते कथा करन दी लोड़ नहीं हुंदी। हाँ, कदे कदे कोई कोई लफ्ज़ बड़ा औखा जिहा हुंदा, जो उहनूं दसणा जरूर चाहीदा आ। हाँ जी, बाकी कविता आप दसे ओह कविता, ते लओ जो अपने बंगड़ साहब तुहाडे महफल लई आ हकीकत पढ़ रहे हां। बोलो। लिखिया भाई सोच सोच के अकल दे खंभ चढ़ गए। हाँ। सोच सोच के अकल दे खंभ चढ़ गए। पत्थर दे ठाकर नू पानी ते तरना पिया, यारो केवल बंदे नू बंदा बनाउण खातर की कुछ नहीं रब नू करना पिया, यारो केवल बंदे नू बंदा बनाउण खातर की कुछ नहीं रब नू करना पिया, देखो की कुछ नहीं रब नू करना पिया। क्या बात है, बनाया सी बंदा पर बंदा बनया ही नहीं, बंदा बनया नहीं हो। ओ तो बाद में की करना पिया रब नू, ओ बोरे आ रहा हुन सारा कुछ। बिल्कुल बिल्कुल भाई, पशुआ अंदर ना भेख पखंड कोई। हाँ, पशुआ अंदर ना भेख पखंड कोई, ना ही उन्हां नू इस दी लोड पैंदी, भाणे अंदर जिउण दी जाच रखण, ना ही करनी निजी पड़चोल पैंदी। ਬਈ ਦਿਨ ਭਰ ਪੰਖੇਰੂ ਬਾਹਰ ਚੋਗ ਚੁਗਦੇ। ਬਿਲਕੁਲ, ਦਿਨ ਭਰ ਪੰਖੇਰੂ ਬਾਹਰ ਚੋਗ ਚੁਗਦੇ, ਨਾਲੇ ਦਾਤੇ ਦਾ ਸ਼ੁਕਰ ਹਜ਼ਾਰ ਕਰਦੇ, ਓਏ ਰਾਜ਼ੀ ਰਹਿਣ ਰਾਜ਼ਕ ਦੀ ਰਜ਼ਾ ਅੰਦਰ, ਨਾ ਹੀ ਦੁੱਖਾਂ ਦਾ ਕਦੇ ਇਜ਼ਹਾਰ ਕਰਦੇ। ਨਾ ਹੀ ਦੁੱਖਾਂ ਦਾ ਕਦੇ ਇਜ਼ਹਾਰ ਕਰਦੇ, ਵਾਹ ਵਾਹ ਕਿਆ ਬਾਤ ਹੈ। ਰੱਬ ਨੂੰ ਵੀ ਅਰਾਂਬੇ ਦੇਈ ਜਾਂਦੇ ਆ, ਸ਼ੁਕਰਾਨਾ ਦਾ ਕੀ ਕਰਨਾ, ਗਿਲੇ ਸ਼ਿਕਵੇ ਨਾ ਭਰੇ ਪੈ ਯਾਰ। ਹਾਂਜੀ ਹਾਂਜੀ, ਬਈ ਦਿਨ ਭਰ ਪੰਖੇਰੂ ਬਾਹਰ ਚੋਗ ਚੁਗਦੇ, ਨਾਲੇ ਦਾਤੇ ਦਾ
ਸ਼ੁਕਰ ਗੁਜ਼ਾਰ ਸ਼ੁਕਰ ਹਜ਼ਾਰ ਕਰਦੇ ਰਾਜ਼ੀ ਰਹਿਣ ਰਾਜ਼ਕ ਦੀ ਰਜ਼ਾ ਅੰਦਰ ਨਾਹੀ ਦੁੱਖਾਂ ਦਾ ਕਦੇ ਇਜ਼ਹਾਰ ਕਰਦੇ ਬਈ ਮਨੁੱਖ ਹੋ ਕੇ ਬਣੇ ਮਨੂਰ ਦੇ ਤਾਈ ਮਨੁੱਖ ਹੋ ਕੇ ਬਣੇ ਮਨੂਰ ਦੇ ਲਈ ਮੰਦਰਾਂ ਮਸੀਤਾਂ ਦਾ ਨੀਂਹ ਪੱਥਰ ਧਰਨਾ ਪਿਆ ਯਾਰੋ ਸੋਚ ਸੋਚ ਕੇ ਅਕਲ ਦੇ ਖੰਭ ਚੜ ਗਏ ਪੱਥਰ ਦੇ ਠਾਕਰ ਨੂੰ ਪਾਣੀ ਤੇ ਤਰਨਾ ਪਿਆ ਕੇਵਲ ਬੰਦੇ ਨੂੰ ਬੰਦਾ ਬਣਾਉਣ ਖਾਤਰ ਕੀ ਕੁਝ ਨੀ ਰੱਬ ਨੂੰ ਕਰਨਾ ਪਿਆ ਯਾਰੋ ਕੇਵਲ ਬੰਦੇ ਨੂੰ ਬੰਦਾ ਬਣਾਉਣ ਖਾਤਰ ਕੀ ਕੁਝ ਨੀ ਰੱਬ ਨੂੰ ਕਰਨਾ ਪਿਆ ਯਾਰੋ ਕੀ ਕੁਝ ਨੀ ਰੱਬ ਨੂੰ ਕਰਨਾ ਪਿਆ ਬਿਲਕੁਲ ਕਿਆ ਬਾਤ ਹੈ ਬਹੁਤ ਸ਼ੁਕਰੀਆ ਜੀ ਬੰਗੜ ਸਾਹਿਬ ਪੱਥਰ ਤੇ ਠਾਕਰ ਨੂੰ ਪਾਣੀ ਤੇ ਤਰਨਾ ਪਿਆ ਮਨ ਵਰਗੀ ਮਹਾਨ ਪਾ ਸ਼ਕਤੀ ਹਾਂ ਮਨ ਵਰਗੀ ਮਹਾਨ ਪਾ ਸ਼ਕਤੀ ਮਾਲਕ ਨਾਲ ਹੀ ਮੱਥਾ ਏਲਾ ਬੈਠਾ ਖੁਦੀ ਤਕੱਬਰ ਨੇ ਐਸੀ ਮਤ ਮਾਰੀ ਨਵੀਆਂ ਭਾਜੀਆਂ ਉਸ ਨਾਲ ਪਾ ਬੈਠਾ ਬਿਲਕੁਲ ਜੇ ਨਾ ਪਾਉਂਦਾ ਭਾਜੀਆਂ ਤਾਂ ਦੁਨੀਆਂ ਸਵਰਗ ਨਾ ਬਣਿਆ ਹੁੰਦਾ ਬਣਿਆ ਦੇਖੋ ਕੀ ਆ ਆਈ ਨੋ ਮਨ ਵਰਗੀ ਮਹਾਨ ਪਾ ਸ਼ਕਤੀ ਮਾਲਕ ਨਾਲ ਹੀ ਮੱਥਾ ਇਹ ਲਾ ਬੈਠਾ ਓਏ ਖੁਦੀ ਤਕੱਬਰ ਨੇ ਐਸੀ ਮਤ ਮਾਰੀ ਨਵੀਆਂ ਭਾਜੀਆਂ ਉਸ ਨਾਲ ਪਾ ਬੈਠਾ ਬਈ ਕਰ ਬੰਦਗੀ ਬੰਦਾ ਬਣੇ ਬੰਦਾ ਕਰ ਬੰਦਗੀ ਬੰਦਾ ਬਣੇ ਬੰਦਾ ਇਹ ਪੁੱਠ ਹੀ ਕਰਮ ਕਮਾਉਣ ਲੱਗਾ ਓਏ ਜਨਮ ਨਾਲ ਅਵਸ਼ ਹੈ ਮੌਤ ਮਿਲਦੀ ਇਹ ਮੌਤ ਨੂੰ ਡੱਕੇ ਲਾਉਣ ਲੱਗਾ ਇਹ ਮੌਤ ਨੂੰ ਡੱਕੇ ਲਾਉਣ ਲੱਗਾ ਕਿਆ ਬਾਤ ਹੈ ਕਰ ਬੰਦ ਸ਼ੁਕਰੀਆ ਬੰਗੜ ਸਾਹਿਬ ਕਰ ਬੰਦਗੀ ਬੰਦਾ ਸੀ ਬਣਨਾ ਇਹ ਪੁੱਠੇ ਹੀ ਕਰਮ ਕਮਾਉਣ ਲੱਗਾ ਜਨਮ ਨਾਲ ਅਵਸ਼ ਹੈ ਮੌਤ ਮਿਲਦੀ ਇਹ ਮੌਤ ਨੂੰ ਡੱਕੇ ਲਾਉਣ ਲੱਗਾ ਬਈ ਬਾਗੀ ਹੋਏ ਦੀ ਬੰਦ ਖਲਾਸੀ ਕਰਨ ਖਾਤਰ ਇਹ ਰੱਬ ਨੂੰ ਕੁਛ ਕਰਨਾ ਪਿਆ ਬਾਗੀ ਹੋਏ ਦੀ ਬੰਦ ਖਲਾਸੀ ਕਰਨ ਖਾਤਰ ਓਏ ਨਰਸਿੰਘ ਵੀ ਰੱਬ ਨੂੰ ਬਣਨਾ ਪਿਆ ਯਾਰੋ ਸੋਚ ਸੋਚ ਕੇ ਅਕਲ ਦੇ ਖੰਭ ਚੜ ਗਏ ਪੱਥਰ ਦੇ ਠਾਕਰ ਨੂੰ ਪਾਣੀ ਤੇ ਤਰਨਾ ਪਿਆ ਬਈ ਕੇਵਲ ਬੰਦੇ ਨੂੰ ਬੰਦਾ ਬਣਾਉਣ ਖਾਤਰ ਕੀ ਕੁਝ ਨੀ ਰੱਬ ਨੂੰ ਕਰਨਾ ਪਿਆ ਯਾਰੋ ਬੰਦ ਕੇਵਲ ਬੰਦੇ ਨੂੰ ਬੰਦਾ ਬਣਾਉਣ ਖਾਤਰ ਕੀ ਕੁਝ ਨੀ ਰੱਬ ਨੂੰ ਕਰਨਾ ਪਿਆ ਦੇਖੋ ਕੀ ਕੁਝ ਨੀ ਰੱਬ ਨੂੰ ਕਰਨਾ ਪਿਆ ਬਾਬਾ ਆਖਲਾ ਆਖਰੀ ਬੰਦਾ ਮੰਗਲ ਸਾਹਿਬ ਲਿਖਿਆ ਬਈ ਦੁਨੀਆਂ ਭਰ ਦੇ ਸਮੂਹ ਪ੍ਰਾਣੀਆਂ ਨੇ ਦੁਨੀਆਂ ਭਰ ਦੇ ਸਮੂਹ ਪ੍ਰਾਣੀਆਂ ਨੇ ਸੁਭਾਅ ਆਪਣਾ ਕਦੇ ਤਿਆਗਿਆ ਨਹੀਂ ਓਏ ਮਾੜੀ ਫਿਟਕ ਦਾ ਬੰਦੇ ਸ਼ਿਕਾਰ ਹੋ ਕੇ ਰੱਬ ਦੀ ਰਹੀਅਤ ਨੂੰ ਕਦੇ ਅਨੁਰਾਗਿਆ ਨਹੀਂ ਪਿਆਰ ਤਾਂ ਕਰਨਾ ਸੀ ਲੋਕਾਂ ਨੂੰ ਦੁਨੀਆਂ ਭਰ ਦੇ ਸਮੂਹ ਪ੍ਰਾਣੀਆਂ ਨੇ ਸੁਭਾਅ ਆਪਣਾ ਕਦੇ ਤਿਆਗਿਆ ਨਹੀਂ ਓਏ ਮਾੜੀ ਫਿਟਕ ਦਾ ਬੰਦੇ ਸ਼ਿਕਾਰ ਹੋ ਕੇ ਰੱਬ ਦੀ ਰਈਅਤ ਨੂੰ ਕਦੇ ਅਨੁਰਾਗਿਆ ਨਹੀਂ ਬਈ ਕੋਈ ਗੋਬਿੰਦ ਗੌਰ ਤੇ ਅੱਲਾ ਆਖੇ ਕੋਈ ਗੋਬਿੰਦ ਗੌਰ ਤੇ ਅੱਲਾ ਆਖੇ ਪਰ ਮਨ ਕਰਕੇ ਕਦੇ ਮੰਨਿਆ ਨਹੀਂ ਨਿੱਤ ਆਰਤੀ ਪੂਜਾ ਸਿਮਰਨ ਕਰਦੇ ਖੁਦੀ ਤਕੱਬਰ ਨੂੰ ਕਦੇ ਭੰਨਿਆ ਨਹੀਂ ਖੁਦੀ ਤਕੱਬਰ ਨੂੰ ਕਦੇ ਭੰਨਿਆ ਨਹੀਂ ਬਾਕੀ ਕਰਨਾ ਤੇ ਇਹ ਸੀ ਜੋ ਕਰਨਾ ਸੀ ਉਹ ਤਾਂ ਕੀਤਾ ਹੀ ਨਹੀਂ ਹਾਂ ਕੋਈ ਗੋਬਿੰਦ ਗੌਡ ਤੇ ਅੱਲਾ ਆਖੇ ਬਿਲਕੁਲ ਪਰ ਮਨ ਕਰਕੇ ਕਦੇ ਮੰਨਿਆ ਨਹੀਂ ਨਿੱਤ ਆਰਤੀ ਪੂਜਾ ਸਿਮਰਨ ਕਰਦੇ ਪਰ ਖੁਦੀ ਤਕੱਬਰ ਨੂੰ ਕਦੇ ਭੰਨਿਆ ਨਹੀਂ ਬਈ ਪਰਵਰਦਿਗਾਰ ਤੋਂ ਬਿਹਤਰ ਭੋਗਲ ਕੌਣ ਜਾਣੇ ਪਰਵਰਦਿਗਾਰ ਤੋਂ ਬਿਹਤਰ ਭੋਗਲ ਕੌਣ ਜਾਣੇ ਪੱਥੀ ਵਾਂਗ ਇਸ ਨੂੰ ਘੜਨਾ ਪਿਆ ਯਾਰੋ ਸੋਚ ਸੋਚ ਕੇ ਅਕਲ ਦੇ ਖੰਭ ਚੜ ਗਏ ਪੱਥਰ ਦੇ ਠਾਕਰ ਨੂੰ ਪਾਣੀ ਤੇ ਤਰਨਾ ਪਿਆ ਬਈ ਕੇਵਲ ਬੰਦੇ ਨੂੰ ਬੰਦਾ ਬਣਾਉਣ ਖਾਤਰ ਕੀ ਕੁਝ ਨੀ ਰੱਬ ਨੂੰ ਕਰਨਾ ਪਿਆ ਯਾਰੋ ਕੇਵਲ ਬੰਦੇ ਨੂੰ ਬੰਦਾ ਬਣਾਉਣ ਖਾਤਰ ਕੀ ਕੁਝ ਨੀ ਰੱਬ ਨੂੰ ਕਰਨਾ ਪਿਆ ਬੰਗੜ ਸਾਹਿਬ ਇਹ ਸੱਚ ਹੈ ਚਿੱਟੇ ਦਿਨ ਵਰਗਾ ਆਪਾਂ ਮੰਨੀਏ ਤੇ ਭਾਵੇਂ ਸੱਚੀ ਗੱਲ ਕੇਵਲ ਬੰਦੇ ਨੂੰ ਬੰਦਾ ਬਣਾਉਣ ਖਾਤਰ ਕੀ ਕੁਝ ਨੀ ਰੱਬ ਨੂੰ ਕਰਨਾ ਪਿਆ ਯਾਰੋ ਕੀ ਕੁਝ ਨੀ ਰੱਬ ਨੂੰ ਕਰਨਾ ਪਿਆ ਹੋਰ ਬੜਾ ਕੁਛ ਕਰੀ ਜਾਂਦੇ ਰੱਖੜੀਆਂ ਪਰ ਬੰਦਾ ਹੀ ਨਹੀਂ ਬਣਿਆ ਭੰਗੜੇ ਵੀ ਪਾਉਣੇ ਸਭ ਕੁਛ ਕਰੀ ਜਾਂਦੇ ਆ ਜੋ ਕਰਨਾ ਸੀ ਉਹ ਕੀਤਾ ਨਹੀਂ ਉਹ ਤਾਂ ਕੀਤਾ ਹੀ ਨਹੀਂ ਠਾਕਰ ਜਵਾਰ ਜੋ ਬਣਾਉਣੇ ਪਏ ਰੱਬ ਨੂੰ ਨੀਂਹ ਪੱਥਰ ਰੱਖਣਾ ਪਿਆ ਕਹਿ ਤਾ ਕਵਤਾ ਚ ਕਿਉਂਕਿ ਬੰਦੇ ਨੇ ਜੋ ਕਰਨਾ ਸੀ ਉਹ ਕੀਤਾ ਨਹੀਂ ਬਿਲਕੁਲ ਬਿਲਕੁਲ ਬਾਕੀ ਸਭ ਕੁਛ ਕੀਤਾ ਪਰ ਜੋ ਬੰਦੇ ਨੂੰ ਕਰਨਾ ਚਾਹੀਦਾ ਉਹ ਨਹੀਂ ਕੀਤਾ ਉਹ ਨਹੀਂ ਕੀਤਾ ਜਿਨ ਬਿਲਕੁਲ ਹੀ ਪ੍ਰਾਪਾਇਓ ਕਰਨਾ ਤਾਂ ਪ੍ਰੇਮ ਸੀ ਕਰਨਾ ਸੀ ਤਾਂ ਕਰਨਾ ਤਾਂ ਪਿਆਰ ਸੀ ਰਈਅਤ ਨੂੰ ਰੱਬ ਦੀ ਰਈਅਤ ਨੂੰ ਪਿਆਰ ਕਰਨਾ ਸੀ ਇਹ ਬਣਾ ਕੇ ਬਹਿ ਗਏ ਅਸੀਂ ਵੱਡੇ ਅਸੀਂ ਤੁਸੀਂ ਛੋਟੇ ਪਤਾ ਨਹੀਂ ਅਸੀਂ ਕੀ ਆ ਗਰੀਬ ਅਸੀਂ ਆ ਅਸੀਂ ਉਹ ਤੁਸੀਂ ਉਹ ਦੂਏ ਨੂੰ ਕੋਈ ਸਮਝਦੇ ਹੀ ਨਹੀਂ ਦੂਏ ਨੂੰ ਕੋਈ ਸਮਝਦੇ ਹੀ ਨਹੀਂ ਥੈਂਕ ਯੂ ਭੋਗਲ ਸਾਹਿਬ
ਤੁਹਾਡੀ ਕਵਿਤਾ ਬਹੁਤ ਜਾਨ ਇਨਸਾਨ ਬਣ ਕੇ ਵੀ ਸ਼ੈਤਾਨ ਬਣੇ ਬੈਠੇ ਨੇ ਬਿਲਕੁਲ ਬਣੇ ਹੋ ਸਹੀ ਗੱਲ ਤਾਂ ਹਕੀਕਤ ਪੇਸ਼ ਕਰਨੀ ਪਈ ਤੁਹਾਡੇ ਪ੍ਰੋਗਰਾਮ ਚ ਥੈਂਕ ਯੂ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਇਨਸਾਨ ਬਣ ਕੇ ਰਹੋ ਇਨਸਾਨ ਇਨਸਾਨੀਅਤ ਤਾਂ ਗਾਇਬ ਹੋ ਚੁੱਕੀ ਯਾਰੋ ਇਹਦੇ ਜਵਾਨ ਵੀ ਨਹੀਂ ਰਹੇ ਤੇ ਸ਼ੈਤਾਨ ਬਣ ਕੇ ਬਹਿ ਗਏ ਆ ਹਾਂ ਬਿਲਕੁਲ ਕਿਉਂਕਿ ਜੇ ਇਨਸਾਨ ਹੁੰਦੇ ਤਾਂ ਪ੍ਰਤੱਖ ਨੂੰ ਬੰਗੜ ਸਾਹਿਬ ਤੁਸੀਂ ਸੂਝਵਾਨ ਸੱਜਣ ਹੋ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਜੇਕਰ ਸੂਝਵਾਨ ਹੁੰਦੇ ਜੇਕਰ ਇਨਸਾਨ ਹੁੰਦੇ ਜੇਕਰ ਬੰਦੇ ਜਿੱਦਾਂ ਪ੍ਰਮਾਤਮਾ ਨੇ ਬਣਾਇਆ ਸੀ ਜੇ ਬੰਦੇ ਹੁੰਦੇ ਤਾਂ ਆਹ ਦੁਨੀਆ ਦਾ ਅੱਜ ਆਹ ਹਾਲ ਨਹੀਂ ਸੀ ਨਾ ਹੁੰਦਾ ਸੱਚੀ ਗੱਲ ਹੈ ਸੱਚੀ ਗੱਲ ਥੈਂਕ ਯੂ ਜੀ ਕੀ ਤਾਂ ਰੱਖਿਆ ਬੰਗੜ ਸਾਹਿਬ ਭੁੱਲਾਂ ਚੁੱਕਾਂ ਦੀ ਖਿਮਾ ਨਹੀਂ ਨਹੀਂ ਤੁਸੀਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਇਹ ਸਾਡੇ ਭੋਗਲ ਸਾਹਿਬ ਸੋਚ ਸੋਚ ਕੇ ਅਕਲ ਦੇ ਖੰਭ ਚੜ ਗਏ ਅਤੇ ਬੰਦੇ ਨੂੰ ਬੰਦਾ ਬਣਾਉਣ ਖਾਤਰ ਕੀ ਕੁਝ ਨਹੀਂ ਰੱਬ ਨੂੰ ਕਰਨਾ ਪਿਆ ਪੱਥਰ ਦੇ ਠਾਕਰਾਂ ਨੂੰ ਵੀ ਪਾਣੀ 'ਤੇ ਤਰਨਾ ਪਿਆ ਕਿਆ ਬਾਤ ਹੈ ਕਿਆ ਬਾਤ ਹੈ ਆਪਣੇ ਸਤਿਗੁਰ ਪੀਰ ਪੈਗੰਬਰਾਂ ਨੇ ਸਾਡੇ ਗੁਰੂਆਂ ਨੇ ਬਹੁਤ ਕੁਛ ਇਸ ਬੰਦੇ ਨੂੰ ਸਮਝਾਉਣ ਲਈ ਕੀਤਾ ਔਰ ਸ਼ਾਇਦ ਵੀ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਹਾਂਜੀ ਜੈ ਗੁਰਦੇਵ ਜੀ ਜੈ ਗੁਰਦੇਵ ਜੀ ਪਿਆਰਲਾਲ ਮੰਗਲੀ ਜਗਿੰਦਰ ਮਹਿਰ ਜੋਗੀ ਬੋਲਦਾ ਜੀ ਹਾਂਜੀ ਜੋਗੀ ਸਾਹਿਬ ਜੀ ਆਇਆਂ ਨੂੰ ਜੀ ਹਾਂਜੀ ਮੈਂ ਜੀ ਅੱਜ ਦੌੜਾਂ ਜੀ ਕਪੰਤ ਗੰਗਾ ਰਾਮ ਗੁਰੂ ਅਰਦਾਸ ਜੀ ਦੇ ਕੋਲ ਜਾਂਦੇ ਆ ਉਹ ਕੋਲ ਮਾਫ਼ੀ ਮੰਗਦੇ ਆ ਤੇ ਉਹ ਕਹਿੰਦੇ ਵੀ ਮੈਨੂੰ ਭੁਲੇਖਾ ਮੈਨੂੰ ਭੁੱਲ ਗਿਆ ਮੇਰੀ ਮਾਫ਼ ਕਰ ਦਿਓ ਮੈਂ ਕੰਗੜ ਕੋਲ ਰੱਖ ਲਿਆ ਸੀਗਾ ਤੇ ਹੁਣ ਮੈਨੂੰ ਰਾਜੇ ਨੇ ਹੁਕਮ ਦਿੱਤਾ ਆ ਤੇ ਦੂਸਰਾ ਇਹਦੇ ਕੰਗਣ ਦਾ ਜੋੜਾ ਬਣਾਉਣਾ ਆ ਤੇ ਉਹ ਜੋੜੇ ਦੇ ਬਾਅਦ ਚਰਨ ਲੱਗ ਜਾਣਾ ਬੋਲਣ ਤੁਹਾਨੂੰ ਅੱਛਾ ਜੀ ਚਰਨ ਵਿੱਚ ਆ ਗਿਆ ਮੇਰੀ ਜਾਨ ਬਚਾਲੇ ਤੂੰ ਚਰਨ ਵਿੱਚ ਆ ਗਿਆ ਮੇਰੀ ਜਾਨ ਬਚਾਲੇ ਤੂੰ ਕੰਗਣ ਦਾ ਜੋੜਾ ਸਤਿਗੁਰ ਹੁਣੇ ਹੀ ਬਣਾ ਦੇ ਤੂੰ ਰਾਜੇ ਦਾ ਹੁਕਮ ਹੈ ਦੂਜਾ ਕੰਗਣ ਲੈ ਆਉਣ ਤੂੰ ਜੇਨਾ ਇਹ ਬਣਿਆ ਜੋੜਾ ਵਿੱਚ ਜੇਲਾਂ ਦੇ ਜਾਣਾ ਤੂੰ ਦੁੱਖਾਂ ਵਿੱਚ ਪੈ ਗਿਆ ਮੇਰੀ ਆਸ ਪਚਾ ਦੇ ਤੂੰ ਕੰਗਣਾ ਦਾ ਜੋੜਾ ਸਤਿਗੁਰ ਹੁਣੇ ਹੀ ਬਣਾ ਦੇ ਤੂੰ ਰੱਖਿਆ ਸੀ ਭੇਦ ਤੁਸਾਂ ਦੇ ਵਿੱਚ ਲਾਲਚ ਦੇ ਪੈ ਗਿਆ ਮੈਂ ਭੁੱਲਿਆ ਸੀ ਦੇਣਾ ਤੁਸਾਨੂੰ ਅੱਜ ਭਗਤਾਂ ਵਿੱਚ ਪੈ ਗਿਆ ਮੈਂ ਭੁੱਲ ਚੁੱਕ ਤੁਸੀਂ ਮਾਫ਼ ਕਰ ਦਿਓ ਮੇਰਾ ਬਿਰਤਾ ਦੇ ਤੂੰ ਕੰਗਣ ਦਾ ਜੋੜਾ ਸਤਿਗੁਰ ਹੁਣੇ ਹੀ ਬਣਾ ਦੇ ਤੂੰ ਥੋੜੇ ਦਿਨ ਰਹਿ ਗਏ ਮੈਨੂੰ ਉਹਨੇ ਮਾਰ ਮਕਾਉਣਾ ਆ ਮਿਲਿਆ ਨਾ ਦੂਜਾ ਕੰਗਣ ਉਹਨੇ ਸੂਲੀ ਲਟਕਾਉਣਾ ਆ ਦਰ ਤੇ ਅੱਜ ਆਇਆ ਭਿਖਾਰੀ ਵੇਖਿਆ ਹੁਣ ਪਾ ਦੇ ਤੂੰ ਕੰਗਣ ਦਾ ਜੋੜਾ ਸਤਿਗੁਰ ਹੁਣੇ ਹੀ ਬਣਾ ਦੇ ਤੂੰ ਤੂੰ ਹੀ ਭਗਵਾਨ ਮੇਰਾ ਅੱਜ ਤੂੰ ਹੀ ਬਚਾਉਣਾ ਏ ਜੇ ਕੰਗਣਾ ਦਾ ਬਣ ਜਾ ਜੋੜਾ ਖੇੜਾ ਰਾਜੇ ਤੋਂ ਛਡਾਉਣਾ ਏ ਮਹਿ ਜੋਗੀ ਦੇ ਮਨ ਦੇ ਝਗੜੇ ਮਹਿ ਜੋਗੀ ਦੇ ਮਨ ਦੇ ਝਗੜੇ ਸਭ ਆਣ ਕੇ ਮਕਾ ਦੇ ਤੂੰ ਕੰਗਣਾ ਦਾ ਜੋੜਾ ਸਤਿਗੁਰ ਹੁਣੇ ਹੀ ਬਣਾ ਦੇ ਤੂੰ ਚਰਨ ਵਿੱਚ ਆ ਗਿਆ ਮੇਰੀ ਜਾਨ ਬਚਾ ਦੇ ਤੂੰ ਕੰਗਣਾ ਦਾ ਜੋੜਾ ਸਤਿਗੁਰ ਹੁਣੇ ਹੀ ਬਣਾ ਦੇ ਤੂੰ ਜੈ ਗੁਰਦੇਵ ਜੀ ਅਖਰਬਾਦਾ ਕੋਟਾ ਖੇਮਣ ਜਾਸ ਕੇ ਬਹੁਤ ਬਹੁਤ ਮਿਹਰਬਾਨੀ ਟਾਈਮ ਦੇ ਦਾ ਜੈ ਗੁਰਦੇਵ ਥੈਂਕ ਯੂ ਜਗਿੰਦਰ ਮਹਿ ਜੋਗੀ ਜੀ ਬਿਲਕੁਲ ਉਹਨੇ ਬਹੁਤ ਗਲਤੀ ਕੀਤੀ ਸੀ ਕਿ ਕੰਗਣ ਜਿਹੜਾ ਜਾਣਾ ਤਾਂ ਚਾਹੀਦਾ ਸੀ ਸਤਿਗੁਰਾਂ ਦੇ ਪਾਸ ਉਹ ਆਪਣੇ ਕੋਲ ਲੈ ਗਿਆ ਅਤੇ ਫਿਰ ਉਹਨੂੰ ਬਹੁਤ ਪਛਤਾਵਾ ਲੱਗਾ ਕਿਉਂਕਿ ਜਦੋਂ ਉਹਨੂੰ ਦੁਬਾਰਾ ਕਹਿ ਤਾ ਵੀ ਇੱਦਾਂ ਦਾ ਹੋਰ ਕੰਗਣ ਲੈ ਕੇ ਤਾਂ ਉਹ ਕਿੱਥੋਂ ਲੈ ਕੇ ਜਾਂਦਾ ਕਿਉਂਕਿ ਉਹਨੇ ਤਾਂ ਹਾਂਜੀ ਲਾਈਵ ਕੋਲ ਆ ਰਹੀ ਜੈਗੁਰਦੇਵ ਜੀ ਜੈਗੁਰਦੇਵ ਵੀਰ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੱਸੀ ਭੈਣ ਜੀ ਜੀ ਆਇਆਂ ਨੂੰ ਥੈਂਕ ਯੂ ਵੀਰ ਜੀ ਮੈਂ ਪਰਮਾਤਮਾ ਕੇ ਅਰਦਾਸ ਕਰਦੀ ਪਰ ਪ੍ਰੋਗਰਾਮ ਵਧੀਆ ਗਿਆ ਹੋਣਾ ਪਰ ਮੈਂ ਨਾ ਹਾਂਜੀ ਉੱਥੇ ਸਕਾਈ ਨਹੀਂ ਹੈਗਾ ਚੱਲਦਾ ਮੈਂ ਆਪਣੀ ਕਵਿਤਾ ਜ਼ਰੂਰ ਕਰਨੀ ਹੁੰਦੀ ਹੈ ਮੈਨੂੰ ਹੈਬਿਟ ਹੈ ਤੁਹਾਡੇ ਪ੍ਰੋਗਰਾਮ 'ਚ ਆਉਣ ਦੀ ਜਿੱਦਾਂ ਮੈਂ ਬਹੁਤ ਪਸੰਦ ਕਰਦੀ ਤੁਹਾਡਾ ਪ੍ਰੋਗਰਾਮ ਹੈ ਨਾ ਹਾਂਜੀ ਅਤੇ ਅੱਜ ਹੈ ਨਾ ਮੌਸਮ ਬਹੁਤ ਵਧੀਆ ਮੈਂ ਕਿਹਾ ਚੱਲ ਮੌਸਮ 'ਤੇ ਕਰ ਦਿੰਦੀ ਹਾਂ ਕਵਿਤਾ ਹੈ ਨਾ ਅੱਛਾ ਜੀ ਹਾਂਜੀ ਤੁਸੀਂ ਕੀ ਅੱਜ ਕਵਿਤਾ ਲੈ ਕੇ ਆਏ ਹਾਂ ਅੱਜ ਮੌਸਮ 'ਤੇ ਲੈ ਕੇ ਆਈ ਹਾਂ ਬੋਲੋ ਅੱਜ ਧੁੱਪ ਅੱਜ ਇੱਦਾਂ ਮੈਂ ਕਿਹਾ ਚੱਲ ਇਹ ਕਰ ਦਿੰਦੀ ਹਾਂ ਗੱਲ ਕਰਦੀ ਹਾਂ ਉਹਦੇ ਵਿੱਚ
ਠੀਕ ਹੈ ਜੀ। ਮੌਸਮ ਨੂੰ ਜਦ ਚੇਤਾ ਆਇਆ ਮੁੜ ਕੇ ਫੇਰ ਬਹਾਰਾਂ ਦਾ, ਪੱਤਾ ਪੱਤਾ ਹਰਾ ਹੋ ਗਿਆ ਲੈ ਕੇ ਫੁੱਲ ਪਿਆਰਾਂ ਦਾ। ਕੀ ਬਾਤ ਹੈ, ਸਾਰੇ ਖੁਸ਼ ਹਨ। ਮੌਸਮ ਨੂੰ ਜਦ ਚੇਤਾ ਆਇਆ ਮੁੜ ਕੇ ਫੇਰ ਬਹਾਰਾਂ ਦਾ, ਪੱਤਾ ਪੱਤਾ ਹਰਾ ਹੋ ਗਿਆ ਲੈ ਕੇ ਫੁੱਲ ਪਿਆਰਾਂ ਦਾ। ਕੀ ਬਾਤ ਹੈ, ਚਿੱਟੇ ਰੰਗ ਦੀਆਂ ਕਲੀਆਂ ਖੇੜੀਆਂ ਗੁਲਸ਼ਨ ਵਿੱਚ ਮਹਿਕ ਖਿਲਾਰਦੀਆਂ, ਜਿੱਦਾਂ ਮੇਰੀਆਂ ਭੈਣਾਂ ਆਈਆਂ, ਚਿੱਟੇ ਰੰਗ ਦੀਆਂ ਕਲੀਆਂ ਖੇੜੀਆਂ ਗੁਲਸ਼ਨ ਵਿੱਚ ਮਹਿਕ ਖਿਲਾਰਦੀਆਂ, ਖਿੜੀਆਂ ਕਲੀਆਂ ਤੱਕ ਕੇ ਲੱਗਦਾ ਝੁੰਡ ਜਿਵੇਂ ਮੁਟਿਆਰਾਂ ਦਾ, ਝੁੰਡ ਜਿਵੇਂ ਮੁਟਿਆਰਾਂ ਦਾ। ਕੀ ਬਾਤ ਹੈ, ਮੌਸਮ ਨੂੰ ਜਦ ਚੇਤਾ ਆਇਆ ਮੁੜ ਕੇ ਫੇਰ ਬਹਾਰਾਂ ਦਾ, ਪੱਤਾ ਪੱਤਾ ਹਰਾ ਹੋ ਗਿਆ ਲੈ ਕੇ ਫੁੱਲ ਪਿਆਰਾਂ ਦਾ। ਪੀਲੇ ਰੰਗ ਦੇ ਫੁੱਲ ਜਦ ਖਿੜਦੇ ਦੇਣ ਸੁਨੇਹਾ ਦੋਸਤੀ ਦਾ, ਪੀਲੇ ਰੰਗ ਦੇ ਫੁੱਲ ਜਦ ਖਿੜਦੇ ਦੇਣ ਸੁਨੇਹਾ ਦੋਸਤੀ ਦਾ, ਦੋ ਦੋਸਤ ਨੇ ਘਾਹ ਤੇ ਬਹਿ ਕੇ ਪੌਣ ਕਹਾਣੀ ਪਿਆਰਾਂ ਦਾ, ਦੋਸਤ ਨੇ ਬਹਿ ਕੇ ਪੌਣ ਕਹਾਣੀ ਪਿਆਰਾਂ ਦਾ। ਮੌਸਮ ਨੂੰ ਜਦ ਚੇਤਾ ਆਇਆ ਮੁੜ ਕੇ ਫੇਰ ਬਹਾਰਾਂ ਦਾ, ਪੱਤਾ ਪੱਤਾ ਹਰਾ ਹੋ ਗਿਆ ਲੈ ਕੇ ਫੁੱਲ ਪਿਆਰਾਂ ਦਾ। ਸੂਹੇ ਸੂਹੇ ਫੁੱਲ ਜਦ ਖਿੜਦੇ ਸਭ ਗੁਲਸ਼ਨ ਮਹਿਕਾ ਦਿੰਦੇ, ਇਸ਼ਕ ਦੀ ਪੌਣ ਕਹਾਣੀ ਭੋਰੇ ਫੁੱਲਾਂ ਉੱਤੇ ਆ ਜਾਂਦੇ। ਸੂਹੇ ਸੂਹੇ ਫੁੱਲ ਜਦ ਖਿੜਦੇ ਸਭ ਗੁਲਸ਼ਨ ਮਹਿਕਾ ਦਿੰਦੇ, ਇਸ਼ਕ ਦੀ ਪੌਣ ਕਹਾਣੀ ਭੋਰੇ ਫੁੱਲਾਂ ਉੱਤੇ ਆਵੈਂਦੇ, ਸੂਹਾ ਸੂਹਾ ਚੂੜਾ ਪਾ ਕੇ ਮਾਪੇ ਕੰਨਿਆਂ ਨੂੰ ਪਰਨਾ ਦਿੰਦੇ, ਲਾਲ ਗੁਲਾਬੀ ਰੰਗ ਨੂੰ ਲੋਕਾਂ ਨਾ ਦਿੱਤਾ ਹੈ ਪਿਆਰਾਂ ਦਾ, ਲਾਲ ਗੁਲਾਬੀ ਰੰਗ ਨੂੰ ਲੋਕਾਂ ਨਾ ਦਿੱਤਾ ਹੈ ਪਿਆਰਾਂ ਦਾ, ਪੱਤਾ ਪੱਤਾ ਹਰਾ ਹੋ ਗਿਆ ਲੈ ਕੇ ਫੁੱਲ ਪਿਆਰਾਂ ਦਾ, ਮੌਸਮ ਨੂੰ ਜਾ ਚੇਤਾ ਆਇਆ ਮੁੜ ਕੇ ਫੇਰ ਬਹਾਰਾਂ ਦਾ। ਹਰੇ ਰੰਗ ਦੀ ਗੱਲ ਕੀ ਕਰਨੀ ਸੋਹਣਾ ਹਿੱਸਾ ਜ਼ਿੰਦਗੀ ਦਾ, ਹਰੇ ਰੰਗ ਦੀ ਗੱਲ ਕੀ ਕਰਨੀ ਸੋਹਣਾ ਹਿੱਸਾ ਜ਼ਿੰਦਗੀ ਦਾ, ਖੇਤਾਂ ਵਿੱਚ ਹਰਿਆਲੀ ਤੱਕ ਕੇ ਘਰ ਵਿੱਚ ਖੁਸ਼ੀ ਹਸਾ ਜਾਂਦੀ, ਤੜਕੇ ਤੜਕੇ ਤੱਕ ਹਰਿਆਲੀ ਅੱਖਾਂ ਦੀ ਜੋਤੀ ਵੱਧ ਜਾਂਦੀ, ਜੱਸੀ ਨੂੰ ਤਾਂ ਪਿਆਰ ਬੜਾ ਹੈ ਇਹਨਾਂ ਰੰਗ ਵਹਾਰਾਂ ਦਾ, ਜੱਸੀ ਨੂੰ ਤਾਂ ਪਿਆਰ ਬੜਾ ਹੈ ਇਹਨਾਂ ਰੰਗ ਵਹਾਰਾਂ ਦਾ, ਪੱਤਾ ਪੱਤਾ ਹਰਾ ਹੋ ਗਿਆ ਲੈ ਕੇ ਫੁੱਲ ਪਿਆਰਾਂ ਦਾ, ਮੌਸਮ ਨੂੰ ਜਾ ਚੇਤਾ ਆਇਆ ਮੁੜ ਕੇ ਫੇਰ ਬਹਾਰਾਂ ਦਾ, ਮੁੜ ਕੇ ਫੇਰ ਬਹਾਰਾਂ ਦਾ ਲੈ ਕੇ ਫੁੱਲ ਬਹਾਰਾਂ ਦਾ। ਕੀ ਬਾਤ ਹੈ ਵੀਰ ਜੀ, ਟਾਈਮ ਦੇਣ ਵਾਸਤੇ, ਅੱਜ ਮੌਸਮ ਬਹੁਤ ਸੋਹਣਾ ਸੀ, ਮੈਂ ਕਿਹਾ ਅੱਜ ਆਪਾਂ ਰੰਗਾਂ ਦੀ ਗੱਲ ਕਰਦੇ, ਜ਼ਿੰਦਗੀ ਦੇ ਰੰਗ ਵੀ ਆਪਣੇ ਇੱਦਾਂ ਹੀ ਜਾਂਦੇ ਆ, ਤਾਂ ਆਪਣੇ ਰੁੱਤਾਂ ਦੇ ਰੰਗ। ਤੁਸੀਂ ਬਹੁਤ ਸੋਹਣਾ ਬੋਲਿਆ, ਕਿਉਂਕਿ ਮੈਂ ਵੀ ਇਹ ਕਰਵਾਈ ਦੇ ਵਿੱਚ ਲਿਖਿਆ ਕਿ ਜਦੋਂ ਬਦਲੇ ਮੌਸਮ ਦੇ ਰੰਗ ਤਾਂ ਰੁੱਤਾਂ ਲਈ ਨਈ ਅੰਗੜਾਈ, ਠੰਡ ਗਈ ਫਿਰ ਗਰਮੀ ਏ ਆਈ, ਰਿਹਾ ਨਾ ਪਤਝੜ ਬਹਾਰ ਮੁਸਕਾਈ, ਜਿਹੜੀ ਤੁਸੀਂ ਗੱਲ ਕੀਤੀ ਆ ਇਹ ਮੈਂ ਇੱਕ ਰਵਾਈ ਦੇ ਵਿੱਚ ਲਿਖਿਆ। ਤੁਹਾਡਾ ਬਹੁਤ ਸ਼ੁਕਰੀਆ ਰਸੀ ਵੀਰ ਜੀ, ਤੁਸੀਂ ਬਹੁਤ ਵਧੀਆ ਲਿਖਦੇ ਆ, ਆਪਾਂ ਤਾਂ ਐਵੇਂ ਜਿਹਾ ਲਿਖਦੇ, ਚੱਲ ਫਿਰ ਵੀ ਚਲੋ ਤੁਹਾਡੇ ਇੱਥੇ ਆਉਣ ਦਾ ਸਾਨੂੰ ਚਾਂਸ ਲੱਭ ਜਾਂਦਾ ਹੈ ਨਾ। ਤੁਸੀਂ ਬਹੁਤ ਵਧੀਆ, ਹਰ ਇੱਕ ਇਨਸਾਨ ਵਧੀਆ ਆਪਣੀ ਜਗ੍ਹਾ, ਔਰ ਜਿੰਨਾ ਜਿੰਨਾ ਤੁਹਾਡੇ ਕੋਲ ਹੈ ਨਾ, ਤੁਹਾਡੇ ਕੋਲ ਜਿਹੜਾ ਗੁਣ ਆ ਉਹਦੇ ਰਾਹੀਂ ਤੁਸੀਂ ਆਪਣੀ ਆਪਣੀ ਜਿਹੜੀ ਆ ਉਹ ਸਾਨੂੰ ਇੱਥੇ ਆ ਕੇ ਜ਼ੋਰ ਦਿਖਾਉਂਦੇ ਆ, ਮੈਂ ਦਿਲੋਂ ਬਹੁਤ ਧੰਨਵਾਦੀ ਹਾਂ। ਥੈਂਕ ਯੂ ਭੈਣ ਜੀ, ਤੁਹਾਡਾ ਬਹੁਤ ਧੰਨਵਾਦੀ ਵੀਰ ਜੀ, ਤੁਸੀਂ ਆਉਂਦੇ ਆ ਤਾਂ ਅਸੀਂ ਫਿਰ ਉਹਦੇ ਨਾਲ, ਅਸੀਂ ਵੀ ਸਾਨੂੰ ਚਾਅ ਚੜ ਜਾਂਦਾ, ਅਸੀਂ ਫਿਰ ਆਉਂਦੇ ਹਾਂ। ਥੈਂਕ ਯੂ ਵੀਰ ਜੀ, ਮਹਿਫਲ ਸੁਣਾਉਣ ਲਈ, ਥੈਂਕ ਯੂ ਵੈਰੀ ਮੱਚ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਥੈਂਕ ਯੂ, ਬਹੁਤ ਵਧੀਆ, ਸਾਰੇ ਆਪਣਾ ਆਪਣਾ ਸੁਨੇਹਾ ਦੇ ਕੇ ਜਾਂਦੇ ਆ। ਹਾਂਜੀ ਹਾਂਜੀ, ਬਹੁਤ ਸ਼ੁਕਰੀਆ ਤੁਹਾਡਾ, ਥੈਂਕ ਯੂ ਭੈਣ ਜੀ, ਇਸ ਤਰ੍ਹਾਂ ਆਇਆ ਕਰੋ। ਇਹ ਸੀ ਸਾਡੀ ਜੱਸੀ ਜੀ, ਖੁਦ ਆਪ ਲਿਖਦੇ ਆ ਔਰ ਖੁਦ ਬਹੁਤ ਸੋਹਣਾ ਇਹ ਗਾਉਂਦੇ ਵੀ ਆ, ਅਤੇ ਮੌਸਮ ਨੂੰ ਜਦ ਚੇਤਾ ਆਇਆ ਮੁੜ ਕੇ ਫੇਰ ਬਹਾਰਾਂ ਦਾ, ਪੱਤਾ ਪੱਤਾ ਹਰਾ ਹੋ ਗਿਆ ਲੈ ਕੇ ਫੁੱਲ ਪਿਆਰਾਂ ਦਾ। ਕਿਆ ਬਾਤ ਹੈ, ਲਿਖਿਆ ਹੈ ਉਹ ਗਰੂਰ ਕਿਹੜੀ ਗੱਲ ਦਾ ਬੰਦਿਆ, ਕਾਹਦਾ ਕਰੇ ਤੂੰ ਘਮਾਨ। ਸਵਾਲ ਤਾਂ ਇਹ ਆ, ਜਿਸ ਤਰ੍ਹਾਂ ਸਾਡੇ ਪੋਗਲ ਸਾਹਿਬ ਕਹਿ ਗਏ ਆ ਕਿ ਬੰਦਾ ਹਜੇ ਤਾਂ ਬੰਦਾ ਨਹੀਂ ਬਣਿਆ, ਆਪਣੇ ਆਪ 'ਚ ਬਹੁਤ ਆਪਣੇ ਆਪ ਨੂੰ ਸਮਝਦਾ ਆ, ਪਰ ਗਰੂਰ ਕਿਹੜੀ ਗੱਲ ਦਾ ਬੰਦਿਆ, ਕਾਹਦਾ ਕਰੇ ਤੂੰ ਗੁਮਾਨ। ਉਹ ਆ ਜਿੰਤ ਤੇਰੀ ਸੱਜਣਾ ਪਹਾੜੇ ਦੀ ਦੁਕਾਨ, ਤੂੰ ਤਾਂ ਚੰਦ ਦਿਨਾਂ ਦਾ ਮਹਿਮਾਨ। ਅੱਜ ਅਤੇ ਹੈ ਨਾ ਮੈਨੂੰ ਪਾ ਇਹਦੇ ਵਿੱਚ ਜਦੋਂ ਮੜ ਜੀ ਨੁਕਸ ਪਿਆ ਤਾਂ ਫਿਰ ਕੀ ਹੁੰਦਾ ਗਾਫਲਾ, ਜਦੋਂ ਉਹਦਾ ਬੁਲਾਵਾ ਆਇਆ ਉਪਲੇ ਦਾ, ਸਭ ਇੱਥੇ ਹੀ ਰਹਿ ਜਾਏਗਾ ਧਰਿਆ ਧਰਾਇਆ। ਉਹ ਯਾਦ ਨਹੀਂ ਪਿਆਰੇ, ਇੱਥੋਂ ਤਾਂ ਲੱਦ ਗਏ ਆਲਮ ਫਾਜ਼ਿਲ ਸਾਰੇ, ਰਹੇ ਨਾ ਬਲੀ ਸਿਕੰਦਰ ਮਹਾਨ। ਸੋ ਗਰੂਰ ਕਿਹੜੀ ਗੱਲ ਦਾ ਬੰਦਿਆ, ਕਾਹਦਾ ਕਰੇ ਤੂੰ ਗੁਮਾਨ, ਕਾਹਦਾ ਕਰੇ ਤੂੰ ਗੁਮਾਨ। ਹਜੇ ਵੀ ਸਾਡੇ ਪਾਸ 4 ਮਿੰਟ ਬਾਕੀ ਹਨ, ਅਤੇ ਅਸੀਂ ਇੱਕ ਦੋ ਹੋਰ
श्रोतियों लै सकते हैं। सो जिन्हें भी आना आ जाओ, क्योंकि थानू नंबर तो पता ही है 03007702246। तो असी थोड़ा इंतजार कर रहे हैं, क्योंकि इंतजार जड़ा आखिर इंतजार का आलम कुछ ऐसा सी, गुजरिया पल पल इं ज्यों मुत्तां ये जैसा सी, मेरे मन की कल्पना चिंता मनी दिली धड़कना, ज्यों डुबदे सूरज का अस्तना ये समा कैसा सी। देखो बिरहा दियां ओ कड़ियां, तनहाई दे पैरां संग जुड़ियां, प्यार विश्वास दियां कड़ियां, मेर करे जे मेरा खुदा, प्यारे महरम दए बना ता बसल दे रंग जान, सोने ते सुहागा जैसा सी, सोने ते सुहागा तैसा सी। सो आपां इंतजार होर नहीं करना, क्योंकि आपां जेकर साडे स्रोते आ ਉਹ ਇੱਕ ਹੋਰ ਆ ਰਿਹਾ ਹੈ ਸਰੋਤਾ। ਹਾਂਜੀ ਜੈਗਰਦੇਵ ਜੀ। ਹਾਂਜੀ ਸਤਿਕਾਰਯੋਗ ਵੀਰ ਜੀ, ਸਿਮਰਜੀਤ ਕੌਰ ਚਾਲ ਬੋਲਦੀ ਆ ਜੈਗਰਦੇਵ। ਜੈਗਰਦੇਵ ਜੀ ਆਇਆਂ ਨੂੰ, ਭੈਣ ਜੀ ਸਿਮਰਜੀਤ ਚਾਲ ਜੀ ਆਇਆਂ ਨੂੰ। ਹਾਂਜੀ ਜੋ ਸਰੋਤੇ ਇਸ ਵੇਲੇ ਪ੍ਰੋਗਰਾਮ ਦੇ ਨਾਲ ਜੁੜੇ ਸਾਰਿਆਂ ਨੂੰ ਵੀਰ ਜੀ ਜੈਗਰਦੇਵ। ਤਨਗਰਦੇਵ ਜੀ। ਹਾਂਜੀ ਤੇ ਮੈਂ ਕਵਿਤਾ ਲਾਵਾਂ। ਹਾਂਜੀ। ਸੜਕ ਦੇ ਸੋਫੇ ਤੇ ਘੂਕ ਰਹੇ ਇਨਸਾਨੋ, ਸੜਕ ਦੇ ਸੋਫੇ ਤੇ ਘੂਕ ਰਹੇ ਇਨਸਾਨੋ, ਆਕਾਸ਼ ਦੀ ਚਾਦਰ ਔੜੇ ਸੂਕ ਰਹੇ ਇਨਸਾਨੋ। ਕਿਆ ਬਾਤ ਹੈ। ਉੱਠੋ ਉੱਠੋ ਜਰਾ ਜਲਦੀ ਕਰੋ ਐ ਬੇਖਬਰੋ, ਦੇਖੋ ਚੋਰਾ ਰਾ ਕੇ ਹੈ ਸੰਨ ਲਗਾਈ, ਬਿਲਕੁਲ ਤੁਹਾਡੇ ਵਿਹੜੇ ਲੁੱਟ ਮਚਾਈ, ਲੈ ਗਏ ਸਭ ਪਤ ਪਤ ਕਰਕੇ, ਛੱਡ ਗਏ ਤੁਹਾਨੂੰ ਚਪਾਸਿਓ ਕੱਖ ਹੀਣ ਕਰਕੇ। ਹਾਂਜੀ ਹਾਂਜੀ। ਕਿਉਂ ਲੰਮੀਆਂ ਫੇਰ ਇੱਥੇ ਤਾਣ ਪਏ ਹੋ, ਜਿੰਦ ਨੂੰ ਧੱਕਾ ਦੇ ਦਿਓ ਹੀਰੀਓ, ਕਾਹਤੋਂ ਸਬਰ ਦਾ ਘੱਟਾ ਛਾਣ ਰਹੇ ਹੋ, ਕਾਹਤੋਂ ਖਬਰ ਦਾ ਕਿਆ ਬਾਤ ਹੈ, ਕਾਹਤੋਂ ਸਬਰ ਦਾ ਘੱਟਾ ਛਾਣ ਰਹੇ ਹੋ, ਹੋਸ਼ ਕਰੋ ਜਰਾ ਸਰਤ ਫੜੋ, ਤੁਹਾਡਾ ਪੇਟ ਤਾਂ ਖਾਲੀ ਜਾਪੇ, ਬਿਲਕੁਲ ਚੀਥੜਿਆਂ ਤੋਂ ਮੰਦ ਹਾਲੀ ਜਾਪੇ, ਨਾ ਰੋਟੀ ਨਾ ਕੱਪੜਾ ਤੇ ਨਾ ਹੀ ਮਕਾਨ, ਕੀਕਨ ਜਿਉਂਦਾ ਏ ਤੁਹਾਡਾ ਜਹਾਨ, ਗੁੱਲੀ ਬਾਜੋ ਜੁੱਲੀਓ ਸਖਣੇ ਗੁੱਲੀਓ ਹੋਏ ਅਧੀਰ, ਮਾਨਸ ਜਨ ਜਨ ਚ ਪਦਾਰਥ ਵਾਦਿਓ ਕਿਹਨੇ ਬਣਾਇਆ ਪਖੀਰ, ਘੁੱਗ ਵੱਸਦੇ ਇਸ ਸ਼ਹਿਰ ਦੇ ਅੰਦਰ, ਕਿਉਂ ਤੁਸਾਂ ਦੇ ਹਿੱਸੇ ਜੰਗਲ ਵਿਰਾਨ, ਤੇ ਮੁੱਠੀ ਭਰ ਕਾਹਤੋਂ ਸਾਂਭੀ ਬੈਠੇ, ਦੇਸ਼ ਦਾ ਕੋਸ਼ਤਾ ਜੀਮੀ ਅਸਮਾਨ, ਮੰਡਲ ਵੀ ਉਹਨਾਂ ਦੀ ਵਸੀਅਤ ਕਿਉਂ ਦਾਦੇ ਕਰਵਾਇਆ, ਮੰਡਲ ਵੀ ਉਹਨਾਂ ਦੀ ਵਸੀਅਤ ਪਿਓ ਦਾਦੇ ਕਰਵਾਇਆ, ਤੁਹਾਡੇ ਵਿਰਸੇ ਮਿਹਨਤ ਮਜ਼ਦੂਰੀ, ਪਰ ਕਰਜ਼ਾ ਨਿਗਾਉਣਾ ਕਿਉਂ ਆਇਆ, ਸੋਚੋ ਜ਼ਰੂਰ ਸੋਚੋ 100 ਵਾਰ, ਕਾਹਤੋਂ ਹੁੰਦੇ ਹੋ ਜੱਗ ਤੋਂ ਕਿਰਤੀਓ, ਦਰ ਦਰ ਖੱਜਲ ਖੁਆਰ, ਹੱਕ ਤੁਹਾਡੇ ਗਹਿਰਾ ਹਨ ਖੋਏ, ਤੁਸਾਂ ਤਾਂ ਕਿਸਮਤ ਤੇ ਹੋ ਸ਼ੰਕਰ, ਨਿੱਤ ਭਾਗਾਂ ਨੂੰ ਰੋਏ ਨਹੀਂ ਮਿਲੀ ਇੰਜ, ਨਹੀਂ ਜੁੜੀ ਕਦੇ ਟੁੱਟੀ ਹੋਈ ਤਕਦੀਰ, ਬਿਲਕੁਲ ਜੀ ਇਹ ਤਾਂ ਕਰਨੇ ਹੱਥੀ ਮਨ ਦੀ ਸੁਣ ਲਓ ਸ਼ਬਦ ਤਬਦੀਰ, ਹਾਂਜੀ ਹਾਂਜੀ ਮੰਨ ਲਓ ਏਕਾ ਜਥੇ ਬੰਦ ਹੋ ਜਾਓ, ਇਕੱਠੇ ਕਰਕੇ ਸਭ ਸਾਰੇ ਮਜ਼ਦੂਰ ਹੱਕਾਂ ਲਈ ਕੁਰਬਾਨੀ ਜ਼ਰੂਰੀ, ਹੁਣ ਸਾਡਾ ਟਾਈਮ ਮੁੱਕ ਗਿਆ ਭੈਣ ਜੀ, ਵੀਰ ਜੀ ਥੈਂਕ ਯੂ ਜੈਗਰਦੇਵ ਟਾਈਮ ਦੇਣ ਦਾ ਬਹੁਤ ਬਹੁਤ ਧੰਨਵਾਦ, ਥੈਂਕ ਯੂ ਤੁਹਾਡਾ ਬਹੁਤ ਸ਼ੁਕਰੀਆ, ਜਰਾ ਹਾਲੀ ਆ ਕਰੋ। ਇਹ ਸਾਡੀ ਸਿਮਜੀ ਚਾਲ ਜੀ ਬਹੁਤ ਵਧੀਆ ਕਵਿਤਾ ਬੋਲ ਰਿਹਾ ਸੀ, ਸੜਕ ਦੇ ਸੋਫੇ 'ਤੇ ਘੂਕ ਰਹੇ ਇਨਸਾਨੋਂ, ਸੜਕ ਦਾ ਸੁਭਾਅ ਹੁੰਦਾ ਕਿ ਉੱਪਰਲਾ ਜਿਹੜਾ ਆ ਉਹ ਉੱਦਾਂ ਹੀ ਉਹਨਾਂ ਕੋਲ ਕੋਈ ਜਿਮੀ ਸਮਾਨ ਕੁਛ ਵੀ ਨਹੀਂ ਹੈ। ਅਤੇ ਬਹੁਤ ਧੰਨਵਾਦ ਹੈ ਸਭ ਦਾ, ਔਰ ਮੈਂ ਅਗਲੇ ਹਫ਼ਤੇ ਤੱਕ ਫਿਰ ਇੰਤਜ਼ਾਰ ਕਰਨਾ ਪਏਗਾ। ਥੈਂਕ ਯੂ ਤੁਹਾਡਾ। ਸੋ ਸਭ ਨੂੰ ਪਿਆਰ ਭਰੀ ਜੈ ਗੁਰਦੇਵ ਜੀ।